नहीं बना ਤੁਹਾਡੇ ਕੋਲ ਨਹੀਂ बननी लाली चलाओ लो जी अल्हम्दुलिल्लाह वन मोर अचीवमेंट अभी मजा आएगा ना भिड़ो। जी अस्सलाम वालेकुम जनाब की हाल ने ठीक है उम्मीद है मेरे जिन्ने भी सारे वीर भरा हैरोफीयत दे नाल होंगे अपने होर जिन्ने भी भाई चाचे ताए दादियां जिन्ने भी ने सब दा एक ब्रांड न्यू छोटे ਜਿਹੇ ਬਲੌਗ ਵੈਲਕਮ ਹੋ ਗਿਆ ਤੇ ਜਿਵੇਂ ਕਿ ਤੁਹਾਨੂੰ ਪਤਾ ਸੀ ਬਾਵਕ ਜ਼ਿੰਦਗੀ ਦੇ ਨਾਲ ਅੱਜ ਫਿਰ ਲੇਟ ਆ ਜਨਾਬ ਟਾਈਮ ਤੁਸੀਂ ਖੁਦ ਹੀ ਚੈੱਕ ਕਰ ਸਕਦੇ ਹੋ ਠੀਕ ਹੈ ਤੇ ਹਜੇ ਅਸੀਂ ਨਿਕਲਦੇ ਆਪਣੇ ਕਾਲਜ ਤੁਹਾਨੂੰ ਪਤਾ ਤਕਰੀਬਨ ਹੁਣ ਸੰਮਿਲਨੀ ਜਿਹੜੀਆਂ ਲੈਣਾ ਉਹਨਾਂ ਸਿੱਧੀਆਂ ਪਤਾ ਨਹੀਂ ਹੋਣ ਲੱਗ ਪਈਆਂ ਹੋਣੀਆਂ ਨੇ ਸਾਰਿਆਂ ਨੂੰ ਪਤਾ ਹੁਣ ਕੀ ਹੁੰਦਾ ਕੀ ਨਹੀਂ ਆਪਣੇ ਜਿਹੜਾ ਵਕਤ ਦੇ ਨਾਲ ਥੋੜਾ ਟਾਈਮ ਇੱਥੇ ਰਹਿ ਗਿਆ ਤੁਹਾਡਾ ਕਰਦੇ ਆ ਵੈਲਕਮ ਅੱਗੇ ਦੇਖੋ ਕੀ ਹੁੰਦਾ ਕੀ ਨਹੀਂ ਇਹ अस्सलाम वालेकुम जी बाबा जी अपना काला जी आ गया जी अल्हम्दुलिल्लाह वन मोर अचीवमेंट आई साडी सारा कुछ गुड है ओए आनो दोबारा आनो आ चेक करो जी डिग्री भी होया है तो यमन घड़ीटा हो गया बाबा बड़ा सारा लो जी बाकी पाकिस्तान रोशन करने लगे क्या बात है लाला जी लाली चलाओ लाला रोशन हो लगे लो जी गुलमारा खान रोशन हो गया खान साहब बना बल्ब याद कर दिता है जिथे मिलन गोली मार दी इन्होंने क्यों किया चंगे भले दीवियां ने जिंदगी लंघी ओए आ मनीब की मनीब हुंदे यार नीब आई लव यू ऐसी भाई ना नहीं जाना यार आपकी मूवी बन रही है हमार कि कौन सी एटिकेट्स है आपको मैनर्स नहीं है काम करें ध्यान से एहसन गुड बच्चे गुड ये देखें क्या बात है क्या बात गुड गुड बरसा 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 वास्ते नहीं दे है सीधे भाई सीधा हो जाओ जरा क्या बात है मेहनती ये हमारे आप साहब है माशाल्लाह जिन्हें नसीब करे लो जी आ चेक करो सॉरी मनीब साहब नहीं साहब आप जो पानी पी रहे हो ये चेक करो साड़ियां आ चुकी ने नान शामियां ते नाल साडे चोर साहब लो जी मेरे जान दे रोड हुन ਅਸੀਂ ਖਾਣਾ ਵਗੈਰਾ ਖਾ ਕੇ ਚੱਲਦੇ ਆ ਤੇ ਬਾਕੀ ਉਹ ਦਬਾ ਦੇਖੋ ਕੀ ਹੁੰਦਾ ਕੀ ਨਹੀਂ ਜੁੜੇ ਰਹੋ ਸਾਡੇ few moments later लो जी मेरी जान दी रोटी असां इत्थे बनाई है एक बड़े लेवल दी पंजाबी वीडियो ते बाकी फिर मेरी जान नाल शाही की हाल ने ठीक हुणे ही चलने ओ तल वीडियो बनाने नाल भाई अल्लाह दा करम भाई तबीयत से ठीक है और सब तरह दी खरी है ओ नाल छोटू ते नाल एक और भाई ने इतल बैठे ने ते बाकी फिर ਅਸੀਂ ਹੁਣ ਵੀਡੀਓ ਸ਼ੂਟ ਬਣਾ ਲਈ ਪਿੰਡ ਵੀਡੀਓ ਬਣਵਾ ਜਾਣੀ ਹੈ ਥੈਂਕ ਯੂ ਭਾਜੀ ਬਹੁਤ ਸਾਰੀ ਚੰਗਾ ਬਾਈ ਜੀ ਆ ਵਲੋਗ ਵੇਖ ਲਿਆ ਜੀ ਆ ਜਾਏਗਾ ਕੱਲ ਨਹੀਂ ਤੇ ਪਰਸੋਂ ਆ ਜਾਏਗਾ ਜਾਂਦੇ ਅਸੀਂ ਕਿਲੇ ਹੀ ਮਿਲਾਂਗੇ ਯਾਰ ਮਿਲਾਂਗੇ ਚੰਗਾ ਜੀ ਬਾਈ ਜੀ ਰੱਬ ਰੱਖਾ ਅੱਲਾ ਹਾਫਿਜ਼ ਬਾਕੀ ਨਿਕਲਦੇ ਆਂ ਪਿੰਡ ਦੇਖੋ ਜੀ the next day ਸੋਚੋ ਕਿੰਜ ਬੰਦੇ ਨੇ ਇਹਦੇ ਹਮੇਸ਼ਾ ਪੁੱਠੇ ਕੰਮ ਹੀ ਕੀਤੇ ਨੇ ਰਿਆਨ ਭਾਈ ਨੇ ਕੱਲੇ ਦਾ ਨਾਲ ਲਿਆ ਰਿਆਨ ਭਾਈ ਨੇ ਦੇਖੋ ਜੀ ਅਸੀਂ ਹੋਰ ਮੋਹਤਵਰ ਬੰਦੇ ਇਹਦੇ ਕੰਮ ਲੱਗੇ ਕਰਦੇ ਚੰਗੇ ਲਗਾਉਂਦੇ ਕਰੀ ਫੇਰ ਚੱਲ ਉਹ ਪਤਾ ਨਹੀਂ ਐਂ ਬੈਠਣਾ ਚਲੋ ਜੀ ਚੱਲ ਯਾਰ ਤੁਰ ਪੈ ਭਲਾ ਕੀ ਕਰਨਾ ਹਾਂ ਲੱਤਾਂ ਦੋਵਾਂ ਦੀਆਂ ਇਕੱਠੀਆਂ ਹੋਣਾ ਤੇਰੇ ਇਕੱਠੇ ਮੇਰੇ ਵੀ ਇਕੱਠੇ ਆ ਠੀਕ ਹੈ ਐਂ ਕਰ ਚਲੋ ਜੀ ਐਂ ਬਣਾ ਲੈ ਤੁਹਾਡੇ ਕੋਲ ਨਹੀਂ बननी नहीं कोई दोबारा वे बनानी है भैन दी तेरी हुन जेते गल आ गई ईगो हर्ट हो गई है ਹਾਂਜੀ ए भैया ਉਹ ਮੈਂ ਕਿਤੇ ਮੈਂ ਉਹ बैग में लोग स्टार्ट किया डिग गए थल्ले ਇੰਜੀ ਬਣਾ ਲੈਨੇ ਆ ਉਹ ਡਰੀ ਇੰਜੀ ਬਣਾਈਏ ओ माय यस ਬਸ ਕੋਈ ਦਾ ਇੰਜੀ ਬਣਾਈਏ ਮਤ ਵੱਜ ਗਈ ਯਾਰ ਵੀਡੀਓ ਦੀ ਖਾਤਰ ਇਹ ਟੇਕ ਹਜੇ ਬਾਅਦ ਚੋ ਇਹ ਟੇਕ ਦੀ ਖਾਤਰ ਅਸੀਂ ਕਿੰਨੀ ਮਿਹਨਤ ਕਰਨ ਦੇ ਇਹਦਾ ਵਲੌਗ ਬਣਾ ਟੋੜੇ ਅਰੇ ए ते ਉਹ ਲਾ ਦੇ ਦਮਲੇਲ ਆ ਲੈ और तुमनेल ओए
ਥੰਬਨੇਲ ਨਹੀਂ ਥੰਬਨੇਲ ਲੱਗ ਗਿਆ ਇਹ ਸ਼ਾਹ ਜੀ ਨੂੰ ਦਾਖਲਾ ਦਵਾਈਏ ਮੈਟ੍ਰਿਕ ਤੇ ਕਲੀਅਰ ਕਰਾ ਓਏ ਹਾੜੇ ਨੂੰ ਦੱਸੀ ਜਾ ਰਹੇ ਜਾਂ ਮੈਟਰ ਕਲੀਅਰ ਹੈ ਆ ਮੈਟ੍ਰਿਕ ਕਲੀਅਰ ਆ ਹਾਂ ਕੋਈ ਵੀਜ਼ਾ ਹੀ ਆ ਜਾਂਦਾ ਘੁੰਮਣ ਫਿਰਨ ਦਾ ਮੈਨੂੰ ਪਤਾ ਲੱਗਾ ਜੀ ਮੁੰਡੇ ਤੇ ਮੈਟਰ ਕੀ ਨਹੀਂ ਕੀਤਾ ਮੈਟ੍ਰਿਕ ਕਲੀਅਰ ਯਾਰ ਕੀਤਾ ਐਸੇ ਲੇਕਿਨ ਤੁਹਾਨੂੰ ਪਤਾ ਫਿਰ ਪੜ੍ਹਾਈ ਦੇ ਨਾਲ ਨਾਲ ਆਪਣਾ ਸ਼ੁਰੂ ਤੋਂ ਬ੍ਰੇਕਅਪ ਰਿਹਾ ਆਹੋ ਬਾਕੀ ਭਾਈ ਬੜੇ ਇੰਟੈਲੀਜੈਂਟ ਸਨ ਮਾਰਾ ਲਾਈਕ ਤਾਂ ਕੀ ਪੜਨਾ ਨਹੀਂ ਹੈ ਮੈਂ ਬਦਾਲ ਮਾਰਾ ਤੇ ਕਿਉਂਕਿ ਵੇਖਦਾ ਜੋ ਕਿੱਥੇ ਵੇ ਕੱਲ ਇਨਸ਼ਾਅੱਲਾ ਮੈਂ ਵੀ ਉੱਥੇ ਜਾਣਾ ਮੈਂ ਤਾਂ ਕਹਿਣ ਤੇ ਚੱਲ ਰਿਹਾ ਅੱਛਾ ਇਹਦਾ ਮਤਲਬ ਸੈਕਿੰਡ ਅਪੋ ਹੋਇਆ ਫਿਰ ਤੇਰਾ ਨਹੀਂ ਅੱਪੂ ਨਹੀਂ ਆ ਲੇਕਿਨ ਨਾ ਕਈ ਜੀਵ ਨੇ ਜਿਨ੍ਹਾਂ ਦੇ ਵੇਖ ਨਾ ਕਿੱਡਾ ਹੋਰਾ ਨਹੀਂ ਕਿੱਡਾ ਵੱਡਾ ਇਸ ਟਾਈਮ ਬੰਦਾ ਮੈਂ ਵੀ ਓਡਾ ਵੱਡਾ ਬੰਦਾ ਬਣਾਂਗਾ ਜਿੰਨੇ ਨਹੀਂ ਮੰਨਾਂਗਾ ਨਾ ਯਾਰ ਤੁਸੀਂ ਇੱਕ ਆਪਣੀ ਲਾਈਨ ਮੇਟ ਰੱਖੋ ਖੁਦ ਬ੍ਰਾਂਡ ਬਣੋ ਖੁਦ ਬ੍ਰਾਂਡ ਬਣੋ ਦੁਨੀਆ ਨੂੰ ਕਾਪੀ ਨਾ ਕਰੋ ਇਸੇ ਵੀਡੀਓ ਵਗੈਰਾ ਬਣਾਉਣੇ ਤਾਂ ਸਾਨੂੰ ਦੋ ਛੋਟੇ ਆਪਣੇ ਫੈਨ ਭਾਈ ਕਹਿ ਲੋ ਮਿਲੇ ਨੇ ਦੋਵੇਂ ਭਾਈ ਨੇ ਮਾਸ਼ਾਅੱਲਾ ਲੋ ਜੀ ਭਾਜੀ ਹੋਰ ਕੋਈ ਸਾਡੇ ਲਾਇਕ ਹੋਵੇ ਇਹ ਸਾਡੀ ਮਾਸ਼ਾਅੱਲਾ ਆਪਣੀ ਬੈਕਰੀ ਹੈ ਸਾਡੇ ਚਾਚੂ ਹੋਰਾਂ ਦੀ ਇੱਥੇ ਤੁਹਾਨੂੰ ਮਜ਼ੇ ਦੀਆਂ ਚੀਜ਼ਾਂ ਮਿਲ ਸਕਦੀਆਂ ਲਾਜ਼ਮੀ ਵਿਜ਼ਿਟ ਕਰੋ ਇੱਕ ਦਫਾ ਖਿਦਮਤ ਦਾ ਮੌਕਾ ਦਿਓ ਤੇ ਹੋਰ ਬਾਅਦ ਚ ਇਹ ਜਿਹੜਾ ਸਾਡਾ ਭਾਈ ਹੈ ਨਾ ਇਹ ਸ਼ਦਾਦਾ ਬੰਦਾ ਠੀਕ ਹੈ ਇਹਨੂੰ ਟਰੱਕ ਭਰ ਕੇ ਲਵ ਯੂ ਠੀਕ ਹੈ ਨਾਲ ਆ ਸਾਡੇ ਦੋ ਨੌਜਵਾਨ ਭਾਇਆ ਕਿਸ਼ਤਾਂ ਵੀ ਕਰ ਦਿੰਦਾ ਪਾਣੀ ਵਾਲੀ ਬੋਤਲ ਦੀਆਂ ਕਿਸ਼ਤਾਂ ਵੀ ਬਾਕੀ ਮੇਰੀ ਜਾਨ ਦੇ ਰੋਟਿਓ ਅੱਜ ਦਾ ਜਿਹੜਾ ਸਾਡਾ ਬੜਾ ਨਿਊ ਖੂਬਸੂਰਤ ਛੋਟਾ ਜਿਹਾ ਵਲੌਗ ਹੈ 2 ਦਿਨਾਂ ਦਾ ਇਕੱਠਾ ਹੋ ਗਿਆ ਲੇਕਿਨ ਅਸੀਂ ਹੁਣ ਇਹਨੂੰ ਬਾਵਕਤ ਇੱਥੇ ਕਰ ਰਹੇ ਹਾਂ ਨਾ ਉਮੀਦ ਤੁਹਾਨੂੰ ਲੱਗਾ ਨਾ ਅੱਛਾ ਚੈਨਲ ਨੂੰ ਲਾਈਕ ਕਰੋ ਸਬਸਕ੍ਰਾਈਬ ਕਰੋ ਪਿਆਰਾ ਕਮੈਂਟ ਕਰੋ ਬਾਕੀ ਚੰਗਾ ਜੀ ਵਾਹ ਇਧਰ ਦੀ ਲక్ష్ਮੀ ਉਹ ਕਮੇਟੀ ਫੇਰ ਤੇ ਨਹੀਂ ਜੀ ਪਾ ਲਈ ਅੱਜ ਜੋ ਇਹਨਾਂ ਨੂੰ ਵੇਖ ਲੈਣਾ ਨਾ ਗੋਡਿਆਂ ਨਾਲ ਸੀਨ ਇਹਨਾਂ ਨਹੀਂ ਓਏ ਇਹ ਲੈ ਕੇ ਗਏ ਸਾਂ ਅੱਜ ਤੇ ਲੇਕਿਨ ਇਹ ਬਾਣਾ ਯਾਦ ਹੀ ਨਹੀਂ ਰਿਹਾ ਬਾਕੀ